सत श्री अकाल जी सारिआं नूं, वेलकम टू नानीत किचन। अज असीं बनावांगे अंबां दा अचार। एक असीं पहलों भी रैसपी पाई सी अंबां दे अचार दी, बट वह जिहड़ियां सी अंबियां कच्चियां सी, मतलब कि उहदे च जाली नहीं सी बनी। इह तुहानूं दस्सांगे जाली दा मतलब कि आ जिस तरह हुण इहदे चाह वाली चीज़ जिहड़ी है पक गई आ, मतलब जाली बन गई, उहदे च बिल्कुल जिहड़ी सी कच्ची गिड़क सी। ते सो असीं इह जिहड़े साडे कोल 10 किलो अंब ने, ते इधर असीं कटदे पए नाल नाल 10 किलो अंबा। ते आ जिहड़ा काम है बड़ा हार्ड आ, सरदार जी नूं कहा सी इहने चकमा दे के। सो हुण इह आ कि मैं ते मम्मी असीं दोनों जिहड़े कर रहे हां, मम्मी कटदे पए ने, ते इधर जिहड़े आ दलजीत कौर जिहड़ी दीदी साडे लई चाह बना के लै आए ने। तो इतने असी एसी ऑन किया, गर्मी बहुत आ इस करके असी रूम च बैठ के कटते पे हाँ। तो ये जड़े अंब मैं पहलों असी जड़े धोले से, धो के इन्हों सुका लिया, सुका के असी हुण इत्थे थल्ले असी चादर विछा के ते मम्मी कट्टी जांदे आ। मैं पहलों जड़ी आ अंब के उपर जड़ी आ वाली चीज़ जड़ी उपर सी जड़िया ये सारिया उतारी जानी, इस तरह ये उतारी जाने, ये फिर इस तरह साफ सुथरी करके इधर रखी जाने। इस तो बाद इतने कटी कटिंग होंगी पी आ, कटते पे ने, फिर मैं इन्हों के जड़िया गिटक जड़िया कटती पई हाँ। तो कढ़ के असी जड़ा इधर एक परात दे विच पाई जा रहे हैं। तो सो असी ये सारिया पहलों कढ़ लें, पहलों कट लें गिटका कढ़ के, फिर अगे तुम दस दें कि अगे असी की करांगे। लो जी चाह पीओ तुसीं नहीं सारे। तो आ वाले जिहड़े अंब आ जिहड़े पक्के विच्चों निकलदे आ, जे बच्चों नूं पता नहीं लगा, जदों उन्हां नूं पता लग गया तो उन्होंने फिर आ के, तो फिलहाल तो सावल जिहड़ा आ कंप्यूटर ते बिजी आ। जदों सावल नूं पता लग गया कि अंब जिहड़े पक्के निकलदे पए आ, फिर इन्हें आ के खाने शुरू कर देने आ। तो ये वाले जिहड़े अंब खाण दा अपना ही मजा आ। उस तरह तो असीं चलो बाजार तो पक्के अंब लिया के खाने आ, पर जिहड़े इहदे विच्चों कोई पक्का अंब निकलदा ना, वो फिर मन नूं बहुत ही खुशी हुंदी उहदी कि हाँ ये पक्का अंब निकलिया। सावल हुण अंब खाण लई आ गया आ, सावल हुण सारे पक्के पक्के अंब खाएगा। अंब जिहड़े असीं उह सारे कट ले ने, कट के असीं इधर परात च पा ले ने। इह साडा अंदाजा सी कि इह होणगे 10 किलो, पर जदों असीं इहनां दा वेट कीता इह निकले आ जी 15 किलो। गिटकां कट के, गिटकां असीं सारियां कट दित्तियां, इह 15 किलो निकले आ। ते इहदे लई सानूं जिहड़ा हुण समान चाहीदा आ 15 किलो अंबां वास्ते, असीं जिहड़ा पा रहे हां साडे कोल जिहड़ा आ, असीं 5 किलो दे पिछे जिहड़ा आ 250 ग्राम लूण पावांगे। तो 250 ग्राम असी 5 किलो, फिर मैं दोबारा रिपीट कर दी, 250 ग्राम असी लूण पावांगे 5 किलो अंबा दे पिछे। सो साडे कोल हैगे आ 15 किलो अंब, तो इहदे विच असी जिहड़ा आ 1.25 किलो लूण पावांगे, एक पाइया घट। पाइया भी इहनूं बोलदे आपां, 250 ग्राम नूं पंजाबी च पाइया बोलदे आ, ठेठ पंजाबी च है ना। इहदे लई असी लै लई आ जी ये कच्ची घाणी पी मार्का ले गया जी, ये तेल लै लिया सरों का। असी इहनूं कोई गर्म नहीं किया, कुछ नहीं किया, मैं जिहड़ा अपना मैथड जिस तरह मैं पाउंदी, क्योंकि मैं जिहड़ा अचार है ना मैं 18 साल तो बना रही हाँ, 2002 तो मैं बनाउणा शुरू किया सी। पहले मैं कदे नहीं सी बनाया, बट मैं 2002 तो शुरू किया आ, ते अज तुसीं ला लो कि अज 2020 चलदा पिया। सो ये असी तेल लै लिया, तेल असी होर भी इहदे मतलब लोड़ आ सानूं। तो इधर असी जी 250 ग्राम ही जी असी काली मिर्च जी दरदरी जी पीस ली, इस तरह की जिन्हों पंजाबी आप बोलते दड़ दड़ फड़ ये पीस ली है। इधर असी जे अद्धा किलो मेथरे ले आ, ये भी असी इस तरह ही पीसे आ कि बहुते जड़े आ फाइन नहीं इंग्लिश नहीं बोलनी सॉरी बहुते असी मैं हम पंजाबी नहीं आँडी यदि हो गए मेथरे अद्धा किलो जड़े असी इस तरह दड़ड़ फड़ड़ कर ले। इस तरह ही असी अद्धा किलो जी सौंफ ली है, उन्होंने भी असी इस तरह ही कर लिया, बड़ी असी बरीक नहीं पीसी, इस तरह ही पीसी आ। तो इधर असी हल्दी ली आ, हल्दी जी 250 ग्राम पेगी, ये साड़ी घर की हल्दी आ, ऑरगैनिक आ, बहुत वधिया आ। ये असी ली आ देगी मिर्च, ये असी पावे अद्धा पैकेट पावे 100 ग्राम होगी, असी 50 मैं पढ़ के दस ही दिनी हाँ कि थानू ये
ਕਲੌਂਜੀ ਜਿਹਨੂੰ ਕਲੌਂਜੀ ਗੰਢਿਆਂ ਦਾ ਕਣ ਜਿਹਨੂੰ ਬੋਲਦੇ ਪੰਜਾਬੀ 'ਚ ਉਹ ਲਿਆ ਅਸੀਂ ਅਤੇ ਇਹ ਹੈਗਾ ਜੀ ਇੱਕ ਪੈਕਟ ਨਮਕ ਦਾ ਅਤੇ ਨਮਕ ਮੈਂ ਤੁਹਾਨੂੰ ਦੱਸਿਆ ਕਿ ਜਿਸ ਤਰ੍ਹਾਂ ਸਾਡੇ ਕੋਲ 15 ਕਿਲੋ ਅੰਬ ਆ ਅਤੇ ਇਹਦੇ 'ਚ ਅਸੀਂ ਜਿਹੜਾ 3 ਪਾ ਜਿਹੜਾ ਲੂਣ ਪਾਵਾਂਗੇ ਸੋ ਅਸੀਂ ਇੱਧਰ ਹੁਣ ਸਾਰਾ ਕੁਛ ਮਿਕਸ ਕਰ ਲੈਂਦੇ ਹਾਂ ਨਾਲ ਨਾਲ ਇਹਨਾਂ ਦੇ ਮੂੰਹ 'ਚ ਪਾਣੀ ਵੀ ਆ ਰਿਹਾ ਜੀ ਇਹ ਵੀ ਤੁਸੀਂ ਚੈੱਕ ਕਰ ਲਓ ਸੀ ਸੀ ਕਰ ਰਹੇ ਨੇ ਨਾਲ ਨਾਲ ਇਹ ਵੀ ਜ਼ਰੂਰ ਚੈੱਕ ਕਰਿਓ ਇਹਦੇ ਮੂੰਹ 'ਚ ਪਾਣੀ ਨਹੀਂ ਆਉਂਦਾ ਵੀ ਸਾਰਿਆਂ ਦੇ ਆਉਂਦਾ ਹੈ ਹੁਣ ਮੈਂ ਕੀ ਕਰ ਸਕਦੀ ਹਾਂ ਨਾ ਨਹੀਂ ਸਭ ਲਈ ਤੁਹਾਡਾ ਕੰਮ ਨਹੀਂ ਕਰਨ ਵਾਲਾ ਇਹ ਅਸੀਂ ਪਾ ਦਾਂਗੇ ਹੁਣ ਵਿੱਚ ਹੀ ਕਲੌਂਜੀ ਇਹ ਮਸਾਲੇ ਜਿਹੜੇ ਅਸੀਂ ਕੋਈ ਰੋਸਟ ਨਹੀਂ ਕੀਤੇ ਇਹਨਾਂ ਨੂੰ ਬਸ ਅਸੀਂ ਧੁੱਪ ਲਵਾਈ ਸੀ ਇੱਕ ਅਤੇ ਧੁੱਪ ਲਵਾ ਕੇ ਅਤੇ ਫਿਰ ਅਸੀਂ ਜਿਹੜੇ ਆ ਪੀਸ ਲਏ ਆ हल्दी पावांगे मेरा अंदाजा आ मैं अंदाजे नाल पा लेनी आ ते ये असीं पावांगे पाइया 250 ग्राम ਇਹਦੇ 'ਚ ਪਾ ਲਾਂਗੇ ਅਸੀਂ ਨਮਕ ਅਚਾਰ ਬਣਾਉਣਾ ਮੈਂ ਅੱਜ ਆਪਣੀ ਜਿਹੜੀ ਅਚਾਰ ਦੀ ਰੈਸਪੀ ਇਹਦੇ 'ਚ ਮੈਂ ਇਹ ਨਹੀਂ ਕਹੂੰਗੀ ਕਿ ਬਹੁਤ ਈਜ਼ੀ ਆ ਇਹ ਕਾਫੀ ਟਾਈਮ ਲੱਗਦਾ ਹੈ 4-5 ਘੰਟੇ ਲੱਗ ਜਾਂਦੇ ਆ ਬਣਾਉਂਦੇ ਆ ਸਭ ਨਾ ਕਰੋ ਬੱਚੇ ਅਤੇ ਈਜ਼ੀ ਨਹੀਂ ਮੈਂ ਇਹਨੂੰ ਕਹਿ ਸਕਦੀ ਪਰ ਇਹ ਹੈ ਕਿ ਪੂਰੇ ਸਾਲ ਵਾਸਤੇ ਅਸੀਂ ਚੀਜ਼ ਬਣਾ ਕੇ ਰੱਖ ਲੈਂਦੇ ਹਾਂ ਅਤੇ ਲਓ ਜੀ ਮੈਂ 3 ਪਾ ਜਿਹੜਾ ਪਾ ਲਿਆ ਇੱਕ ਪਾਈਆ ਮੈਂ ਜਿਹੜਾ ਇਹ 'ਚ ਬਚਾ ਲਿਆ ਤੁਸੀਂ ਲੂਣ ਇਸ ਤੋਂ ਵੱਧ ਘੱਟ ਵੀ ਕਰ ਸਕਦੇ ਜੇ ਤੁਸੀਂ ਜ਼ਿਆਦਾ ਖਾਂਦੇ ਜੇ ਤਾਂ ਤੁਸੀਂ ਵੱਧ ਵੀ ਪਾ ਸਕਦੇ ਬਟ ਜਿਹੜਾ ਅਸੀਂ ਬਣਾਉਂਦੇ ਹਾਂ ਅਸੀਂ ਜਿਹੜਾ ਇੰਨਾ ਹੀ ਲੂਣ ਪਾਉਂਦੇ ਹਾਂ ਅਤੇ ਹੁਣ ਅਸੀਂ ਜਿਹੜਾ ਇਹਨੂੰ ਤੇਲ ਪਾ ਕੇ ਮਿਕਸ ਕਰ ਲਾਂਗੇ ਅਸੀਂ ਤੇਲ ਹੁਣ ਪਾ ਲਾਂਗੇ ਇਹਦੇ ਵਿੱਚ ਅਤੇ ਜਿਹੜਾ ਇਹ ਮਸਾਲਾ ਇਹਨੂੰ ਤੇਲ ਦੇ ਨਾਲ ਹੀ ਜਿਹੜਾ ਬਿਲਕੁਲ ਜਿਹੜਾ ਆਪਾਂ ਮਿਕਸ ਕਰ ਲੈਣਾ ਹੈ ਇਹ ਮੇਰੇ ਕੋਲ ਪਰਾਤ ਛੋਟੀ ਆ ਮੈਂ ਹੌਲੀ ਹੌਲੀ ਹੁਣ ਮੈਨੂੰ ਕਰਨਾ ਪਊਗਾ ਅੱਜ ਤਾਂ ਸਾਡੀ ਚਲੋ 3-4 ਘੰਟੇ ਦੀ ਹੈ ਨਾ 3-4 ਘੰਟੇ ਤੋਂ ਵੀ ਵੱਧ ਆ 4 ਘੰਟੇ ਤਾਂ ਸਾਨੂੰ ਕੱਟਦਿਆਂ ਲੱਗ ਗਏ ਜੇ ਸਰਦਾਰ ਜੀ ਹੈਲਪ ਕਰਾ ਦਿੰਦੇ ਤਾਂ ਫਿਰ ਘੱਟ ਟਾਈਮ ਲੱਗਣਾ ਸੀ ਕਿਉਂਕਿ ਤੁਹਾਨੂੰ ਪਤਾ ਕਿ ਜਿਹੜੇ ਆ ਲੇਡੀਜ਼ ਕੋਲ ਇੰਨੀ ਛੇਤੀ ਕੰਮ ਨਹੀਂ ਆ ਇਹੋ ਜਿਹੇ ਕੱਟਣ ਕੁੱਟਣ ਵਾਲੇ ਹੁੰਦੇ ਸੋ ਉਹਨਾਂ ਨੇ ਕਰਾਈ ਨਹੀਂ ਮੈਂ ਵਾਰ ਵਾਰ ਆਪਣੀ ਵੀਡੀਓ 'ਚ ਹੁਣ ਇਹ ਗੱਲ ਬੋਲਣੀ ਕਿ ਉਹਨਾਂ ਨੇ ਹੈਲਪ ਨਹੀਂ ਕਰਾਈ ਅਸੀਂ ਆਪੇ ਕੀਤਾ ਅਤੇ ਕਾਫੀ ਟਾਈਮ ਲੱਗ ਗਿਆ ਸਾਨੂੰ ਅਜੇ ਮੈਨੂੰ ਲੱਗਦਾ ਕਿ ਅੱਧਾ ਘੰਟਾ ਹੋਰ ਸਾਨੂੰ ਲੱਗ ਜਾਣਾ ਬਣਾਉਂਦਿਆਂ ਸੋ ਇਹ ਹੈ ਕਿ ਅੱਜ ਟਾਈਮ 'ਤੇ ਲੱਗਾ ਆ ਬਟ ਇਹ ਪੂਰੇ ਸਾਲ ਵਾਸਤੇ ਬਣ ਗਿਆ ਮੰਮੀ ਸਾਡੇ ਕਹਿੰਦੇ ਹੁੰਦੇ ਆ ਵੀ ਇਹ ਪੂਰੇ ਸਾਲ ਦੀ ਸਬਜ਼ੀ ਇਹਨੂੰ ਕਹਿ ਸਕਦੇ ਹਾਂ ਕੋਈ ਸਬਜ਼ੀ ਨਹੀਂ ਬਣੀ ਜਾਂ ਕਿਸ ਤਰ੍ਹਾਂ ਉਸ ਤਰ੍ਹਾਂ ਵੀ ਤਾਂ ਅਸੀਂ ਡੇਲੀ ਅਚਾਰ ਖਾਂਦੇ ਹਾਂ ਸਾਡਾ ਜਿਹੜਾ ਸਾਵਲ ਆ ਤੁਸੀਂ ਕਹਿਣਾ ਸਾਵਲ ਦਾ ਨਾਲ ਨਹੀਂ ਸਾਵਲ ਬਹੁਤ ਅਚਾਰ ਖਾਂਦਾ ਆ ਅਤੇ ਸਾਵਲ ਮੇਰੇ ਵੱਲ ਹੁਣ ਅੱਖਾਂ ਕੱਢਦਾ ਪਿਆ ਵੀ ਤੁਸੀਂ ਕਿਉਂ ਦੱਸਦੇ ਪਏ ਇਸ ਕਰਕੇ ਅਸੀਂ ਪਹਿਲਾਂ 10 ਕਿਲੋ ਬਣਾਉਂਦੇ ਸੀ ਹੁਣ ਅਸੀਂ ਸਾਵਲ ਕਰਕੇ 5 ਕਿਲੋ ਵੱਧ ਅਚਾਰ ਬਣਾਇਆ ਆ ਅਤੇ ਸੋ ਇਹਦੇ ਵਿੱਚੋਂ ਉਹ ਡੇਲੀ ਪਰੌਂਠੀ ਨਾਲ ਅਚਾਰ ਖਾਂਦਾ ਆ ਹਾਂਜੀ ਅਤੇ ਇਹਨੂੰ ਮੈਂ ਹੱਥ ਨਾਲ ਮਿਕਸ ਕਰਦੀ ਹਾਂ ਅਤੇ ਹੁਣ ਪੂਰੇ ਇਸ ਇਹਨੂੰ ਕਹਿ ਸਕਦੇ ਕਿ ਪੂਰੇ ਸਾਲ ਦੀ ਜਿਹੜੀ ਆ ਸਬਜ਼ੀ ਤਿਆਰ ਹੋ ਗਈ ਆ ਕਦੇ ਵੀ ਤੁਸੀਂ ਖਾ ਲਓ ਅਤੇ ਜਿਹੜਾ ਬਾਜ਼ਾਰ 'ਚ ਤੁਹਾਨੂੰ ਪਤਾ ਆ ਮਿਲਦੇ ਆ ਅਚਾਰ ਬਹੁਤ ਤਰ੍ਹਾਂ ਦੇ ਮਿਲਦੇ ਆ ਸੋ ਜੋ ਅਸੀਂ ਘਰੇ ਚੀਜ਼ ਬਣਾ ਲੈਣੀ ਉਹਦੇ ਨਾਲ ਦੀ ਰੀਸ ਨਹੀਂ ਹੈਗੀ ਸੋ ਤੁਸੀਂ ਵੀ ਸਾਰੇ ਜ਼ਰੂਰ ਬਣਾਇਓ ਮੈਂ ਵਾਰ ਵਾਰ ਇਹ ਕਹਿੰਦੀ ਹਾਂ ਕਿ ਇੰਨਾ ਈਜ਼ੀ ਨਹੀਂ ਆ ਪਰ ਤੁਸੀਂ ਜ਼ਰੂਰ ਬਣਾਇਓ ਘਰੇ ਘਰ ਜ਼ਰੂਰ ਟਰਾਈ ਕਰਿਓ ਸਾਰੇ ਜਣੇ ਅਤੇ ਪਰ ਇਹ ਹੈ ਕਿ ਇੱਕ ਵਾਰੀ ਬਣਾਇਆ ਜਿਹੜਾ ਪੂਰਾ ਸਾਲ ਕੀ 1.5 ਸਾਲ ਲੰਘ ਕਈ ਸਾਲ ਲੰਘ ਜਾਂਦੇ ਆ ਅਤੇ ਨਾ ਹੀ ਮੇਰਾ ਅਚਾਰ ਕਦੀ ਖਰਾਬ ਹੋਇਆ ਜੀ ਅੱਜ ਤੱਕ ਅਤੇ ਉਹਦਾ ਵੀ ਤੁਹਾਨੂੰ ਮੈਂ ਸੀਕਰੇਟ ਦੱਸੂੰਗੀ ਕਿ ਉਹ ਖਰਾਬ ਕਿਉਂ ਨਹੀਂ ਹੁੰਦਾ ਅਤੇ ਇਹ ਮੇਰੇ ਮਦਰ ਦੀ ਰੈਸਪੀ ਆ ਕਿਉਂਕਿ ਉਹ ਇਸ ਤਰ੍ਹਾਂ ਬਣਾਉਂਦੇ ਸੀ
ਤੇ ਮੈਂ ਵੀ ਹੁਣ ਉਹਨਾਂ ਕੋਈ ਸਿੱਖਿਆ ਕੀ ਕੀ ਮਤਲਬ ਜਦੋਂ ਘਰ 'ਚ ਕੋਈ ਚੀਜ਼ ਬਣਦੀ ਹੈ ਤੇ ਆਪਣੇ ਆਪ ਹੀ ਜਿਹੜੀਆਂ ਘਰ ਦੀਆਂ ਕੁੜੀਆਂ ਹੁੰਦੀਆਂ ਉਹਨਾਂ ਨੂੰ ਆਪਣੇ ਆਪ ਹੀ ਚੀਜ਼ ਬਣਾਉਣੀ ਆ ਜਾਂਦੀ ਆ ਅਤੇ ਉਹ ਮਾਂ ਤੋਂ ਹੀ ਸਾਰਾ ਕੁਝ ਸਿੱਖ ਲੈਂਦੀਆਂ ਆ ਅਤੇ ਸੋ ਮੰਮੀ ਮੇਰੇ ਇਸ ਤਰ੍ਹਾਂ ਬਣਾਉਂਦੇ ਸੀ ਉਹਨਾਂ ਨੂੰ ਮੈਂ ਵੇਖਦੀ ਹੁੰਦੀ ਸੀ ਅਤੇ ਉਹਨਾਂ ਤੋਂ ਹੀ ਜਿਹੜਾ ਮੈਂ ਅਚਾਰ ਬਣਾਉਣਾ ਸਿੱਖਿਆ ਉਹਨਾਂ ਨੇ ਕਦੀ ਮੈਨੂੰ ਬਣਾਉਣ ਤਾਂ ਨਹੀਂ ਸੀ ਦਿੱਤਾ ਪਹਿਲਾਂ ਕਿ ਆਪ ਹੀ ਬਣਾਉਂਦੇ ਸੀ ਪਰ ਮੈਂ ਉਹਨਾਂ ਤੋਂ ਸਿੱਖਿਆ ਇਸ ਤਰ੍ਹਾਂ ਬਣਾਉਣਾ ਅਤੇ ਸੋ ਮੈਂ ਇਸ ਤਰ੍ਹਾਂ ਹੀ ਸਿੱਖ ਲਿਆ ਬਣਾਉਣਾ ਫਿਰ ਹੁਣ ਤੁਹਾਡੇ ਸਾਹਮਣੇ ਬਣਾ ਕੇ ਦੱਸਾਂਗੇ ਇੱਕ ਬੋਟਲ ਜਿਹੜੀ ਤੇਲ ਦੀ ਇਹਦੇ 'ਚ ਪੈ ਗਈ ਆ ਕਿਉਂਕਿ ਮਸਾਲਾ ਕਾਫੀ ਜ਼ਿਆਦਾ ਆ ਅਸੀਂ ਵਧੀਆ ਮਸਾਲਾ ਜਿੰਨਾ ਅਚਾਰ 'ਚ ਹੋਏ ਉਨਾ ਹੀ ਵਧੀਆ ਲੱਗਦਾ ਸੋ ਤੇਲ ਅਸੀਂ ਹੋਰ ਪਾ ਰਹੇ ਹਾਂ ਇਹਦੇ 'ਚ ਅਤੇ ਮੈਂ ਥੋੜ੍ਹਾ ਜਿਹਾ ਤੇਲ ਹੋਰ ਪਾ ਲਿਆ ਇਹਦੇ 'ਚ ਨਾਲ ਨਾਲ ਅਸੀਂ ਜਦੋਂ ਲੋੜ ਪਏਗੀ ਜਦੋਂ ਲੱਗੇਗਾ ਕਿ ਲੋੜ ਆ ਫਿਰ ਅਸੀਂ ਹੋਰ ਪਾ ਲਾਂਗੇ ਇਹ ਜੀ ਸਾਬਲਜੋਤ ਸਾਡੇ ਲਾਗੇ ਬੈਠਾ ਆ ਹਰ ਚੀਜ਼ ਨੋਟ ਕਰ ਰਿਹਾ ਮੰਮਾ ਕਿੱਦਾਂ ਬਣਾ ਰਹੇ ਨੇ ਹੁਣ ਅਸੀਂ ਇਹ ਅੰਬ ਲੈ ਕੇ ਇਸ ਤਰ੍ਹਾਂ ਇਹਦੇ ਵਿੱਚ ਪਾਉਂਦੇ ਜਾਵਾਂਗੇ ਅਤੇ ਇਹਨੂੰ ਬੜੀ ਚੰਗੀ ਤਰ੍ਹਾਂ ਜਿਹੜਾ ਇਹਦੇ 'ਚ ਮਸਾਲਾ ਰਲਾਵਾਂਗੇ ਬਿਲਕੁਲ ਵੀ ਜਿਹੜਾ ਇਹ ਵਾਈਟ ਨਹੀਂ ਹੋਣਾ ਚਾਹੀਦਾ ਇਸ ਤਰ੍ਹਾਂ ਪੂਰੇ ਦੇ ਵਿੱਚ ਜਿਹੜਾ ਮਸਾਲਾ ਹਰ ਇੱਕ ਦੇ ਵਿੱਚ ਹੋਣਾ ਚਾਹੀਦਾ ਹੈ ਫਿਰ ਇੱਕ ਤਾਂ ਇਹ ਮਸਾਲਾ ਜ਼ਰੂਰ ਹੋਣਾ ਚਾਹੀਦਾ ਇਸ ਤਰ੍ਹਾਂ ਸਾਰੇ ਦੇ ਵਿੱਚ ਇੱਕ ਤਾਂ ਇਹ ਸੀਕਰੇਟ ਮੈਂ ਤੁਹਾਨੂੰ ਦੱਸਤਾ ਕਿ ਮਸਾਲਾ ਜ਼ਰੂਰ ਹੋਣਾ ਚਾਹੀਦਾ ਹਰ ਇੱਕ ਦੇ ਵਿੱਚ ਚੰਗੀ ਤਰ੍ਹਾਂ ਇਸ ਤਰ੍ਹਾਂ ਇਹਨੂੰ ਮਸਲ ਮਸਲ ਕੇ ਅਤੇ ਦੂਸਰਾ ਇੱਕ ਗੱਲ ਨੂੰ ਹੋਰ ਦੱਸਾਂ ਕਿ ਕਦੀ ਵੀ ਜਿਹੜਾ ਪਲਾਸਟਿਕ ਦੇ ਡੱਬਿਆਂ ਦੇ ਵਿੱਚ ਅਚਾਰ ਨਾ ਬਣਾਓ ਇਹਨਾਂ ਨੂੰ ਤੁਸੀਂ ਜਿਸ ਤਰ੍ਹਾਂ ਮਰਤਬਾਨ ਇਹ ਸਾਡੇ ਕੋਲ ਹੈਗਾ ਆ ਇਹਦੇ 'ਚ ਲੈ ਲਓ ਜੇ ਨਹੀਂ ਤਾਂ ਤੁਸੀਂ ਉਹ ਮਿੱਟੀ ਦੀਆਂ ਪਹਿਲਾਂ ਮਿੱਟੀ ਦੀਆਂ ਚਾਟੀਆਂ 'ਚ ਹੀ ਪਾਉਂਦੇ ਹੁੰਦੇ ਸੀ ਅਚਾਰ ਅਤੇ ਉਹਨਾਂ 'ਚ ਵੀ ਅਚਾਰ ਨਹੀਂ ਖਰਾਬ ਹੁੰਦਾ ਉਹ ਵੀ ਬਹੁਤ ਵਧੀਆ ਆ ਅਤੇ ਸੋ ਇਹ ਆ ਕਿ ਪਲਾਸਟਿਕ 'ਚ ਅਚਾਰ ਨਾ ਬਣਾਓ ਲਓ ਜੀ ਆ ਵੇਖੋ ਵੀ ਬਿਲਕੁਲ ਜਿਹੜਾ ਮਸਾਲਾ ਇਹਦੇ 'ਚ ਰਲ ਗਿਆ ਕੋਈ ਵੀ ਜਿਹੜਾ ਚਿੱਟਾ ਨਹੀਂ ਹੈਗਾ ਅਤੇ ਇਹਨੂੰ ਅਸੀਂ ਹੁਣ ਵਾਹਿਗੁਰੂ ਕਹਿ ਕੇ ਵਿਆਮ ਵਿੱਚ ਪਾਵਾਂਗੇ ਵਾਹਿਗੁਰੂ 'ਚ ਵਾਹਿਗੁਰੂ ਜੀ ਚਲੋ ਜੀ ਅਸੀਂ ਹੁਣ ਰੱਬ ਦਾ ਨਾਮ ਲੈ ਕੇ ਸਤਨਾਮ ਵਾਹਿਗੁਰੂ ਕਰਕੇ ਕਿਉਂਕਿ ਪੂਰਾ ਸਾਲ ਚੀਜ਼ ਚੱਲਣੀ ਆ ਸੋ ਇਹ ਆ ਕਿ ਪਰਮਾਤਮਾ ਦਾ ਨਾਮ ਲੈ ਕੇ ਅਤੇ ਫਿਰ ਤੁਸੀਂ ਬਣਾਓ ਅਤੇ ਫਿਰ ਇਹ ਤੁਹਾਨੂੰ ਪਤਾ ਕਿ ਹੋਰ ਵੀ ਬਰਕਤ ਪੈਂਦੀ ਚੀਜ਼ 'ਤੇ ਟੇਸਟੀ ਵੀ ਬਣਦੀ ਆ ਅਤੇ ਸੋ ਇਸ ਤਰ੍ਹਾਂ ਅਸੀਂ ਹੁਣ ਸਾਰਾ ਮਸਲ ਮਸਲ ਕੇ ਜਿਹੜਾ ਆ ਇਹ ਸਾਰਾ ਆਪਾਂ ਵਿਆਮ 'ਚ ਪਾ ਲਾਂਗੇ ਲਓ ਜੀ ਅਚਾਰ ਅਸੀਂ ਜਿਹੜਾ ਸਾਰਾ ਬਣਾ ਲਿਆ ਆ ਉਹ ਅਸੀਂ ਵਿਆਮ ਦੇ ਵਿੱਚ ਪਾ ਲਿਆ ਹੁਣ ਅਸੀਂ ਇਹਨੂੰ ਜਿਹੜਾ ਆ ਦੋ ਦਿਨ ਇਹਨੂੰ ਧੁੱਪ ਲਵਾਵਾਂਗੇ ਜਦੋਂ ਅਸੀਂ ਧੁੱਪ ਲਵਾਵਾਂਗੇ ਤਾਂ ਇਹਨੇ ਆਪਣੇ ਆਪ ਜਿਹੜਾ ਆ ਪਾਣੀ ਛੱਡ ਦੇਣਾ ਆ ਅਤੇ ਪਾਣੀ ਛੱਡਣ ਤੋਂ ਬਾਅਦ ਫਿਰ ਅਸੀਂ ਦੇਖਾਂਗੇ ਕਿ ਇਹਦੇ 'ਚ ਫਿਰ ਅਸੀਂ ਹੋਰ ਜਿਹੜਾ ਤੇਲ ਪੈਣਾ ਹੈ ਇਹਦੇ 'ਚ ਥੋੜ੍ਹਾ ਇਹ ਸਾਨੂੰ ਜਿਹੜੀਆਂ ਇੰਨੇ 15 ਕਿਲੋ ਅਚਾਰ ਦੇ ਵਿੱਚ ਦੋ ਬੋਟਲਾਂ ਇਹ ਅਚਾਰ 'ਚ ਇੰਨੇ 'ਚ ਲੱਗ ਗਈਆਂ ਹਜੇ ਥੋੜ੍ਹਾ ਜਿਹੜਾ ਤੇਲ ਹੋਰ ਪੈਣਾ ਆ ਉਹ ਅਸੀਂ ਜਿਹੜਾ ਆ 2-3 ਦਿਨ ਇਹਨੂੰ ਧੁੱਪ ਲਵਾ ਕੇ ਮਤਲਬ ਧੁੱਪੇ ਰੱਖਾਂਗੇ ਅਸੀਂ ਕੱਲ੍ਹ ਨੂੰ ਅਤੇ ਹੁਣ ਤਾਂ ਰਾਤ ਪੈ ਗਈ ਸਾਨੂੰ ਰਾਤ ਦੇ 8 ਵਜ ਗਏ 3 ਵਜੇ ਦੇ ਲੱਗੇ ਹਾਂ ਅਤੇ ਰਾਤ ਦੇ 8 ਵਜ ਗਏ ਤੁਸੀਂ ਹਿਸਾਬ ਲਾ ਲਓ ਕਿ ਕਿੰਨੀ ਮਿਹਨਤ ਆਏ ਅਚਾਰ 'ਤੇ ਅਤੇ ਹੁਣ ਅਸੀਂ ਇਹਨੂੰ ਬੰਦ ਕਰਕੇ ਰੱਖ ਦਾਂਗੇ ਅਤੇ ਫਿਰ ਅਸੀਂ ਦੁਬਾਰਾ ਜਦੋਂ ਪਾਣੀ ਛੱਡ ਜਾਏਗਾ ਫਿਰ ਉਸ ਤੋਂ ਬਾਅਦ ਜਿੰਨੀ ਸਾਨੂੰ ਤੇਲ ਦੀ ਲੋੜ ਹੋਏਗੀ ਅਸੀਂ ਹੋਰ ਤੇਲ ਪਾਵਾਂਗੇ 2 ਦਿਨ ਬਾਅਦ ਅਸੀਂ ਫਿਰ ਤੁਹਾਨੂੰ ਦਿਖਾਉਂਦੇ ਹਾਂ
लो जी अचार असी जिहड़ा सी दो दिन धुप्पे रखिया तो ये काफ़ी थले चल गया सी ते असी एक वक्रे डब्बे विच भी पाया सी अचार वह भी असी कढ़ के हुण इहदे च पाता दूसरे डब्बे चों भी इहदे च पाता क्योंकि ये काफ़ी जिहड़ा सी धुप्प लगन दे नाल काफ़ी थले चले गया सी ते कलर तुसी देख सकदे जी इहदा अचार दा किन्ना सोहणा आ। हुण एक ते सीक्रेट ये कि ये हर एक पीस के जो मसाला जरूर होना चाहिए चंगी तरह वाइट नहीं होना चाहिए सारे च मसाला होना चाहिए। दूसरा सीक्रेट जोड़ा है कि हुण असीं ऑयल पाउण लगे हाँ तो ये पूरी जो चंगी तरह जोड़ा है ना ऑयल दे विच जोड़ा डिप होना चाहिए मतलब कि डुबिया होना चाहिए पंजाबी अचार जोड़ा चंगी तरह डुबिया होना चाहिए फिर जोड़ा अचार कभी भी नहीं खराब होंगे जो ये ऑयल के प्रॉपर डुबिया हो उदों तक ये तेल पावे जो तक ये जोड़ा आ चंगी तरह डिप नहीं हो जाता। लो जी अचार जोड़ा असी ये तेल होर पा के प्रॉपर जोड़ा डिप हो गया। तो दूसरा सीक्रेट जोड़ा सी पहला तो यह कि मतलब बिल्कुल कोई जोड़ा पीस वाइट नहीं होना चाहिए हर एक मसाला होना चाहिए। तो दूसरा सीक्रेट ये कि जोड़ा आ प्रॉपर जोड़ा आ तेल के डिप होना चाहिए तो कभी भी नहीं ये खराब होएगा अचार जिनी सार मर्जी तुसी रख लो ये कभी भी खराब नहीं होएगा। सो तुसी भी सारे जने बनायो असी तो इस तरह ही बनाने जाने कि काफ़ी टाइम जद कि तुहानू दस्सिया कि 17-18 साल तो मैनू हो गए बनाउंदे ते इस तो पहला मेरे मदर बनाउंदे सी ते वह भी तो घट्टो घट कोई मतलब कि 40 साल हो गए उन्होंने बनाउंदिया नू ते सो ये कभी भी खराब नहीं हुंदा बस ये उपर तक जिहड़ा तेल रहना चाहिए। जे साड़ी वीडियो चंगी लगे तो इनू शेयर करो कमेंट करो लाइक करो साडा चैनल जिहड़ा है सबसक्राइब करो तो वीडियो जिहड़ी है पूरी देखिया करो नहीं तो ना देखिया करो। ओके धन्यवाद जी।